अस्सलाम वालेकुम, सत श्री अकाल आदाब एंड वेलकम बैक टू आवर चैनल। मैं हालीजा, मैं हमिस्बा, मैं हजमल। सो गाइस, आई होप आप सारे वधिया होगे, ठीक ठाक हो, हमेशा खुश हो, रब आपते मेरे। बिल्कुल गाइस, रब आपते मेरे करे दिनात रखेंगे और साडी वीडियो इस तरह लाइक, कमेंट एंड सब्सक्राइब करो। अपना बहुत सारा ख्याल रखो। ते जैसी ताडे लिए बहुत ही प्यारी वीडियो लेके आए, इन्फॉर्मेशन वाली वीडियो है कि संत जरनैल सिंह जी जो ने वो अपने को असला क्यों रखते सन, वो बयान कर रहे ने बाबा बंता सिंह जी, जो कि बहुत ही प्यारी कथा करते हैं, बहुत ही प्यारे बयान करते हैं। तो अज असी उन्होंने ए वाली वीडियो देखांगे, क्या वो देखने हैं वीडियो, तो उस पर करते हैं रिएक्शन। बिल्कुल जी, करते हैं वीडियो स्टार्ट। वीडियो स्टार्ट करने से पहले रिक्वेस्ट है कि चैनल को सब्सक्राइब कर लो, ना बेल आइकन क्लिक कर लो, ताकि सारी आने वाली हर वीडियो की नोटिफिकेशन आपको मिलते रहे। सो लेट्स स्टार्ट नाउ वीडियो। कर संग साधु चरण पखारै, संत धूर तन लावै। कहिंदे जिहड़े साधु ने, साधु सिद्धे दरवेश ने, इहदा मतलब है जिन्ने मन नूं साध्या है, जिन्ने मन काबू विच कीता होया है, जिन्ने मन नूं प्रबोधिया होया है, जगाया होया है, ऐसे महापुरशां दे चरण धोया कर, उन्हां दी संगत करिया कर, पखारो। सिद्धे जे भाव ने पखालना, पंजाबी च जिहनूं आपां कहिंदे आ, धवाउणा, साफ करना। कहिंदे साधुआं दे चरण पखालिया कर, ते उन्हां साधुआं दी चरण धूड़ी मस्तक नूं लाया कर, शरीर नूं लाया कर। साधु लफ्ज भी है, संत लफ्ज भी है, संत दा भाव भी रलदा मिलदा है, जिन्हें इंद्रे शांत कर ले। शांत संस्कृत दा लफ्ज है, उहदे तों संत बनिया है। इंद्रे शांत करने, मन शांत करना सब तों औखा है। सही गल, जिन्हें मन नूं शांत कर लिया उन्हें सब कुछ। मन रिप जीता सब रिप जीते, दुनिया जितनी सौखी मन नहीं जितया जांदा। सही गल, सही गल। इंद्रे काबू विच करने औखे ने, संत एवें दोवां अखरां दा ही लफ्ज है, पर सब तों औखी अवस्था है। सही, प्राप्त करनी कठिन सी। कुतरकी प्रचारकां नारा ही ला दिता भी संत हुंदे ही नहीं, थोड़े हुंदे ने, हुंदे जरूर ने, कच बहुता हुंदा है, हीरियां दी गिणती थोड़ी हुंदी है। महाराज कहिंदे जिन्ने इंद्रे शांत कीते, जिहदियां अखां रज्जियां ने, मन रज्जिया है, जिहदे हथ पैर काबू विच ने, आम बंदे दे नहीं काबू विच, चाहुंदा कुछ होर है, कर कुछ होर बैठदा। सही गल, द्वैत दी भावना हुंदी है, मन दा एक पक्ष कह रहा हुंदा है गलत काम है नहीं करना, दूजा कहिंदा नहीं करना ही करना है। कोई कंट्रोल नहीं है अपने इंद्रियां ते, हजे संत नहीं है। मैं किसे दी निंदा नहीं करदा, हजे ए रस्ते ते चल रहा, बंद ही हो सकदा, हजे परमार्थ दे रस्ते ते तुर रहा है, हजे महापुरश नहीं बनिया। तो जेड़ा महापुरश है, जेड़ा संत है, उते शांत है, उते मन इंद्रे काबू विच ने। शान का मतलब यह नहीं भी कोई आ चपेट मारे तो आखे भी दूजे कन से भी मार ला, शान का भाव है मन काबू किया होया। मतलब सिखी सिद्धांत नहीं है, सिखी सिद्धांत यह है भी जे कोई फुल बन के मिलता तो फुल बन जा, जे कोई कंडा बन के टक्करदा तो कंडा बन जा। सही। पहल करनी नहीं ते भाजी फिर एवें सिर ना चढ़ी रवे, फिर मोड़नी भी जरूर है। ओही दिहाड़े चल रहे ने ना, बीबी इंदिरा गांधी ने जदों भाजी चाढ़ी सी साडा अकाल तख्त साहिब ढा के, ते फिर सतवंत सिंह बेअंत सिंह ने भाजी लाई सी दिल्ली दे विच, ना इंदिरा सानू छेड़दी ना असी बीबी इंदिरा नू छेड़दे, बीबी इंदिरा सानू छेड़ बैठी ते असी उहनू छेड़ना ही छेड़ना। सिखी का सिद्धांत यह है, बला चार की दरमिया आमदम, बात दबीर तीरो तुफंग आमदम। कलगी धर कहिंदे औरंगजेब मैं फकीर हां, मैं की करने हथियार, पर तू हथियार लैके आया, मैं हथियार उठा ले, तू प्रेम नाल आउंदा ते मैं तैनू गल नाल ला लैंदा। सिख कदे भी पहल नहीं करदा, जे कोई चढ़ के आवे ते फिर झुकदा नहीं। मैं पढ़ रहा सी उहनूं विद्वान नूं, जनरल एस के सिन्हा, जिहनूं बीबी इंदिरा गांधी ने आख्या सी तू आर्मी चीफ, तू अटैक करना हरिमंदर साहिब ते, उन्हें कन्ना नूं हथ लाए,
ਕਹਿੰਦਾ ਮੈਂ ਪਾਪ ਨਹੀਂ ਕਰਨਾ। ਦਸੰਬਰ 1984 ਦੀ ਤੂੰ ਇਲੈਕਸ਼ਨ ਜਿੱਤਣ ਲਈ ਜਾਣ ਕੇ ਆਨੰਦਪੁਰ ਦੇ ਮਤੇ ਨੂੰ ਭਿੰਡਰਾਂ ਵਾਲੇ ਸੰਤਾਂ ਨੂੰ ਹਿੰਦੂ ਵੀਰਾਂ ਦੇ ਅੱਗੇ ਆਪਣੇ ਮੀਡੀਏ ਰਾਹੀਂ ਡਿਫੇਮ ਕੀਤਾ ਹੋਇਆ ਹੈ ਵੀ ਉਹ ਅੱਤਵਾਦੀ ਨੇ ਵੱਖਵਾਦੀ ਨੇ। ਭਿੰਡਰਾਂ ਵਾਲਿਆਂ ਕਦੇ ਵੀ ਨਹੀਂ ਆਖਿਆ ਵੱਖ ਹੋਣਾ ਹੈ, ਕਦੇ ਵੀ ਕਤਲੋ ਗਾਰਤ ਨਹੀਂ ਮਚਾਈ ਉਹਨਾਂ ਤੇ, ਕੋਈ ਕੇਸ ਨਹੀਂ ਹੈ। ਉਹ ਕਹਿੰਦਾ ਸੰਤ ਜਰਨੈਲ ਸਿੰਘ ਵਾਸ ਔਨ ਡਿਫੈਂਸਿਵ ਮੋਡ, ਹਥਿਆਰ ਉਹਨਾਂ ਇਸ ਲਈ ਨਹੀਂ ਰੱਖੇ ਕਾਲ ਤਖ਼ਤ ਸਾਹਿਬ ਬਈ ਸੀ ਲੜਨਾ ਹੈ, ਅਸੀਂ ਪਹਿਲ ਕਰਨੀ ਹੈ, ਧੱਕਾ ਕਰਨਾ ਹੈ, ਡਿਫੈਂਸ ਲਈ ਹਥਿਆਰ ਸੀ। ਕਹਿੰਦਾ ਤੇ ਸੰਤ ਜਰਨੈਲ ਸਿੰਘ ਹਥਿਆਰ ਲੈ ਕੇ ਕਾਲ ਤਖ਼ਤ 1983 ਦਸੰਬਰ ਲਾਸਟ ਵਿੱਚ ਬੈਠੇ ਨੇ, ਕੁਝ ਉਹਨਾਂ ਨਾਲ ਦੇ ਸਿੰਘ 1984 ਜਨਵਰੀ ਸ਼ੁਰੂ ਵਿੱਚ ਬੈਠੇ ਨੇ। ਬੀਬੀ ਇੰਦਰਾ ਗਾਂਧੀ ਨੇ ਸਰਸਵਾ ਵਿੱਚ 1982 ਅਕਤੂਬਰ ਦੇ ਮਹੀਨੇ, ਜੂਨ 1984 ਤੋਂ 18 ਮਹੀਨੇ ਪਹਿਲਾਂ ਹੀ ਰੈਪਲਿਕਾ ਬਣਾ ਕੇ ਹਰਿਮੰਦਰ ਸਾਹਿਬ ਦਾ ਆਰਮੀ ਨੂੰ ਟ੍ਰੇਨਿੰਗ ਦਵਾਉਣੀ ਸ਼ੁਰੂ ਕਰ ਦਿੱਤੀ ਸੀ। ਕਹਿੰਦਾ ਇਹਦੇ 18 ਮਹੀਨੇ ਪਹਿਲਾਂ ਤਿਆਰੀ ਹੈ ਤਖ਼ਤ ਢਾਹੁਣ ਦੀ, ਤੁਹਾਡੇ ਭਿੰਡਰਾਂ ਵਾਲੇ 6 ਮਹੀਨੇ ਪਹਿਲਾਂ ਹਥਿਆਰ ਲੈ ਕੇ ਬੈਠੇ ਨੇ। ਕਹਿੰਦਾ ਕਮਲੇ ਸਿੱਖਾਂ ਨੂੰ ਸਮਝ ਹੀ ਨਹੀਂ ਹੈ, ਜੋ ਪਰੋਸ ਕੇ ਇੰਡੀਆ ਦਾ ਮੀਡੀਆ ਰੱਖ ਦਿੰਦਾ ਆਪਣੇ ਨਾਇਕ ਨੂੰ ਖਲਨਾਇਕ ਸਮਝੀ ਜਾਂਦੇ ਨੇ। ਭਿੰਡਰਾਂ ਵਾਲਿਆਂ ਹਥਿਆਰ ਉਦੋਂ ਲਿਆਂਦੇ ਨੇ ਤਖ਼ਤ ਤੇ ਜਦੋਂ ਪਤਾ ਲੱਗ ਗਿਆ ਵੀ ਸਰਸਵਾ ਟ੍ਰੇਨਿੰਗ ਚੱਲ ਰਹੀ ਹੈ, ਸਾਡਾ ਤਖ਼ਤ ਢਹਿਣਾ ਹੀ ਢਹਿਣਾ ਹੈ। ਜਿਵੇਂ ਤੁਸੀਂ ਘਰ ਨੂੰ ਬਚਾਉਣ ਲਈ ਹਥਿਆਰ ਉਠਾਉਂਦੇ ਹੋ ਸੈਲਫ ਡਿਫੈਂਸ ਵਿੱਚ, ਉਹ ਕਹਿੰਦਾ ਭਿੰਡਰਾਂ ਵਾਲੇ ਨੇ ਹਥਿਆਰ ਚੁੱਕੇ ਨੇ। ਉਹਨੇ ਕਿਹਾ ਸੀ ਮੈਂ ਹਮਲਾ ਨਹੀਂ ਕਰਨਾ, ਪ੍ਰੀ ਮੈਚਿਓਰ ਰਿਟਾਇਰਮੈਂਟ ਲੈ ਲਈ। ਬੀਬੀ ਇੰਦਰਾ ਗਾਂਧੀ ਨੇ ਫਿਰ ਜਨਰਲ ਵੈਦਿਆ ਨੂੰ ਚੁਣਿਆ ਸੀ, ਜੇ ਸੰਤ ਅੱਤਵਾਦੀ ਸੀ ਤੇ ਫਿਰ ਤੇ ਸਹੁੰ ਖਾਧੀ ਸੀ ਸਿਨਾ ਨੇ ਆਪਣੇ ਧਾਰਮਿਕ ਗ੍ਰੰਥ ਭਗਵਤ ਗੀਤਾ ਦੀ ਵੀ, ਮੈਂ ਅੱਤਵਾਦੀਆਂ ਨੂੰ ਮਿਟਾਉਣਾ, ਕਿਉਂ ਸੰਤਾਂ ਦੇ ਸਾਹਮਣੇ ਜਾ ਕੇ ਇਹਨਾਂ ਲੜਿਆ। ਜਾਣਦਾ ਸੀ ਅੰਤਕਵਾਦੀ ਬੀਬੀ ਇੰਦਰਾ ਗਾਂਧੀ ਹੈ, ਭਿੰਡਰਾਂ ਵਾਲਾ ਨਹੀਂ। ਪਰ ਜਿਹਦਾ ਦੇਸ਼ ਹੈ, ਜਿਹਦਾ ਮੀਡੀਆ ਹੈ, ਜਿਹਦੇ ਨੈਸ਼ਨਲ ਚੈਨਲ ਨੇ, ਖਬਰ ਉਹੀ ਆਉਂਦੀ ਹੈ ਜੋ ਉਹਨਾਂ ਲਵਾਉਣੀ ਹੈ। ਤੇ ਤੁਹਾਡੇ ਵਰਗੇ ਕਈ ਲੋਕ ਉਹਨਾਂ ਦੇ ਪਿੱਛੇ ਤੁਰ ਪੈਂਦੇ ਨੇ, ਪਤਾ ਹੀ ਕੁਝ ਨਹੀਂ ਹੈ ਨਾਇਕ ਕੌਣ ਸੀ ਖਲਨਾਇਕ ਕੌਣ ਸੀ। ਤੋ ਇਸ ਗੱਲ ਨੂੰ ਧਿਆਨ ਵਿੱਚ ਟਿਕਾ ਲਿਓ, ਪੂਰਾ ਸੰਤ ਝੁਕਦਾ ਨਹੀਂ ਹੈ, ਅੜਦਾ ਹੈ। ਹਾਂ ਸ਼ਾਂਤ ਇਸ ਲਈ ਹੈ, ਨਾਮ ਦੇ ਅਭਿਆਸ ਨਾਲ ਉਹਨੇ ਸੰਤੋਖ ਹਾਸਲ ਕਰ ਲਿਆ, ਹੁਣ ਉਹਦੇ ਇੰਦਰੇ ਮਨ ਕਾਬੂ ਵਿੱਚ ਆਏ ਹੋਏ ਨੇ। ਤੇ ਬਾਬਾ ਜਰਨੈਲ ਸਿੰਘ ਭਿੰਡਰਾਂ ਵਾਲੇ ਸ਼ਾਂਤ ਨਾ ਹੁੰਦੇ ਨਾ, ਲੋਭ ਮੋਹ ਵਿੱਚ ਹੁੰਦੇ ਤੇ ਮਿਲੀਅਨਸ ਆਫ ਡਾਲਰਸ ਇੰਦਰਾ ਗਾਂਧੀ ਦੇਣਾ ਚਾਹੁੰਦੀ ਸੀ। ਆਨੰਦਪੁਰ ਦਾ ਮਤਾ ਛੱਡ ਦਿਓ, ਆਪਣੇ ਹੱਕਾਂ ਦੀ ਗੱਲ ਛੱਡ ਦਿਓ। ਕਹਿੰਦੇ ਨਹੀਂ ਚਾਹੀਦੇ, ਘਰ ਕੱਚਾ ਸੀ ਬਾਬੇ ਭਿੰਡਰਾਂ ਵਾਲੇ ਦਾ, ਕਦੇ ਜਾ ਕੇ ਵੇਖ ਸਕਦੇ ਹੋ। ਜਿਹਦੇ ਕਦਮਾਂ ਤਲੇ ਲੱਖਾਂ ਰੁਪਈਆ ਸੰਗਤ ਚੜਾਉਂਦੀ ਹੈ ਉਹਦਾ ਘਰ ਕੱਚਾ, ਪਕੜ ਹੀ ਨਹੀਂ ਹੈ। ਜੇ ਪਕੜ ਹੁੰਦੀ, 37 ਵਰਿਆਂ ਦਾ ਨੌਜਵਾਨ ਸ਼ਹੀਦੀ ਪਾਉਣ ਲੱਗਾ ਹੈ, ਛੋਟੇ ਛੋਟੇ ਬੱਚੇ, ਭਾਈ ਈਸਰ ਸਿੰਘ, ਭਾਈ ਇੰਦਰਜੀਤ ਸਿੰਘ ਘਰ ਬੈਠੇ ਸੀ, ਨਾ ਘਰ ਵਾਲੀ ਦਾ ਮੋਹ ਆਇਆ ਨਾ ਬੱਚਿਆਂ ਦਾ ਮੋਹ ਆਇਆ, 1.5 ਲੱਖ ਨਾਲ ਲੜ ਕੇ ਸ਼ਹੀਦੀ ਪਾ ਗਿਆ 6 ਜੂਨ 1984 ਨੂੰ। ਐਵੇਂ ਨਾ ਡਰਿਆ ਕਰੋ, ਆਪਣੇ ਨਾਇਕਾਂ ਦੀ ਗੱਲ ਖੁੱਲ ਕੇ ਕਰਿਆ ਕਰੋ, ਮਰਦਾਂ ਦੀ ਬਾਤ ਖੁੱਲ ਕੇ ਕਰਿਆ ਕਰੋ। ਜਿਹੜਾ ਖਲਨਾਇਕ ਹੈ ਉਹਨੂੰ ਖਲਨਾਇਕ ਆਖੋ, ਐਵੇਂ ਆਪਣੇ ਨਾਇਕਾਂ ਨੂੰ ਖਲਨਾਇਕ ਨਾ ਆਖਿਆ ਕਰੋ। ਸੰਤ ਸ਼ਾਂਤ ਹੈ ਪਰ ਝੁਕਦਾ ਨਹੀਂ। ਖੈਰ, ਜਿਹੜਾ ਸ਼ਾਂਤ ਮਹਾਂਪੁਰਸ਼ ਹੈ, ਕਹਿੰਦੇ ਲੈ ਉਹਦੀ ਚਰਨ ਧੂੜੀ, ਕਰ ਕਿਰਪਾ ਮੋਹੇ ਸਾਰੰਗ ਪਾਣ, ਸੰਤਨ ਧੂਰ ਸਰਬ ਨਿਦਾਨ, ਐ ਅਕਾਲ ਪੁਰਖ ਧੂੜੀ ਮੈਨੂੰ ਦੇ, ਮੈਂ ਮਸਤਕ ਨੂੰ ਲਾਵਾਂ, ਮੈਨੂੰ ਸਾਰੇ ਹੀ ਖਜ਼ਾਨੇ ਮਿਲ ਜਾਣ। ਗੁਰਬਾਣੀ ਕਹਿੰਦੀ ਹੈ ਸੰਤ ਕੀ ਧੂਰ ਮਿਟੈ ਅਗ ਕੋਟ, ਸੰਤ ਪ੍ਰਸਾਦ ਜਨਮ ਮਰਨ ਤੇ ਛੋੜ, ਜਿਹੜਾ ਸੰਤ ਦੀ ਧੂੜੀ ਇਸ਼ਨਾਨ ਕਰਦਾ ਉਹ ਮੁਕਤ ਹੁੰਦਾ ਹੈ। ਅੱਗੇ ਗੁਰਦੇਵ ਕਹਿੰਦੇ ਮਨ ਤਨ ਅਰਪ ਧਰੇ ਗੁਰ ਆਗੈ ਸਤ ਪਦਾਰਥ ਪਾਵੈ, ਜਿਹੜਾ ਮਨ ਕਰਕੇ ਗੁਰੂ ਦੇ ਆਖੇ ਚੱਲਦਾ ਹੈ, ਤਨ ਕਰਕੇ ਗੁਰੂ ਦੀ ਸੇਵਾ ਕਰਦਾ ਹੈ, ਗੁਰਪ੍ਰਸਾਦ ਨਿਰੰਜਨ ਪਾਵੋ ਤਨ ਮਨ ਅਰਪੋ ਪੂਜ ਚੜਾਵੋ, ਉਹਨੂੰ ਪਰਮ ਪਦਵੀ ਮਿਲਦੀ ਹੈ ਸੰਤ ਦੀ, ਉਹਨੂੰ ਪਰਮ ਵਸਤੂ ਪਰਮਾਤਮਾ ਮਿਲ ਜਾਂਦਾ ਹੈ। ਜੋ ਜੋ ਸੁਣੈ ਪੇਖੈ ਲਾਏ ਸਰਦਾ, ਤਾਂ ਕਾ ਜਨਮ ਮਰਨ ਦੁੱਖ ਭਾਗੈ, ਜਦੋਂ ਵੀ ਗੁਰੂ ਦੇ ਦਰ ਤੇ ਜਾਣਾ ਹੈ ਸ਼ਰਧਾ ਦੇ ਸਹਿਤ, ਵਿਸ਼ਵਾਸ ਦੇ ਸਹਿਤ, ਸਤਿਕਾਰ ਦੇ ਸਹਿਤ ਜਾਣਾ ਹੈ। ਤੇ ਜਿਹੜਾ ਭਾਵਨਾ ਲੈ ਕੇ ਗੁਰੂ ਦੇ ਦਰ ਤੇ ਜਾਂਦਾ ਹੈ,
ਉਹਦਾ ਜੰਮਣ ਤੇ ਮਰਨ ਭਾਈ ਜੀ ਕੱਟਿਆ ਜਾਂਦਾ ਏ, ਉਹ 84 ਲੱਖ ਜੂਨਾਂ ਵਿੱਚ ਨਹੀਂ ਆਉਂਦਾ। ਐਸੀ ਨਿਰਤ ਨਰਕ ਨਿਵਾਰੈ ਨਾਨਕ ਗੁਰਮੁਖ ਜਾਗੈ, ਨਾਮ ਦਾ ਨਾਚ ਜਿਹਨੇ ਨੱਚਿਆ ਉਹਨੇ ਨਰਕ ਨਿਵਾਰ ਲਿਆ। ਉਹ ਨਰਕਾਂ ਵਿੱਚ ਨਹੀਂ ਜਾਵੇਗਾ ਜਿੱਥੇ ਪਾਪੀਆਂ ਦੇ ਸੂਖਸ਼ਮ ਸਰੀਰ ਲਜਾਏ ਜਾਂਦੇ ਨੇ, ਜਾਂ ਨਰਕ ਤੋਂ ਭਾਵ ਦੁੱਖ ਵੀ ਹੈ, ਉਹ ਦੁੱਖਾਂ ਵਿੱਚ ਨਹੀਂ ਆਵੇਗਾ। ਕਈ ਕੋਟ ਜਨਮ ਹੈ ਜੀਵੈ ਮਰ ਹੈ, ਕਈ ਕੋਟ ਬਹੁ ਜੋਨੀ ਫਿਰ ਹੈ, ਕਈ ਕੋਟ ਪਾਤਾਲ ਕੇ ਵਾਸੀ, ਕਈ ਕੋਟ ਨਰਕ ਸੁਰਗ ਨਿਵਾਸੀ। ਕਰੋੜਾਂ ਜੀਵ ਨਰਕ ਵਿੱਚ ਪਾਏ ਜਾਂਦੇ ਨੇ, ਮਿਲੀਅਨਸ ਆਫ ਪੀਪਲ ਡਿਵੈਲ ਇਨ ਹੈਵਨ ਐਂਡ ਹੈਲ, ਨਰਕ ਸਵਰਗ ਵਿੱਚ ਲੋਕ ਜਾਂਦੇ ਨੇ, ਕੌਣ ਮੁਕਤ ਹੈ? ਮਹਾਰਾਜ ਕਹਿੰਦੇ ਨੇ, ਹਰ ਭਗਤਾਂ ਨੂੰ ਦੇ ਪਿਆਰ ਕਰ ਅੰਗ ਨਿਸਤਾਰਿਅਨ, ਪਾਪੀਆਂ ਨੂੰ ਨਾ ਦੇਈ ਥਿਰ ਰਹਿਣ ਚੁਣ ਨਰਕ ਘੋਰ ਚਾਲਿਅਨ। ਪਾਪੀ ਨਰਕਾਂ ਚ ਜਾਂਦਾ ਹੈ ਤੇ ਪੁੰਨੀ ਮੁਕਤ ਹੁੰਦਾ ਹੈ। ਜਿਹੜਾ ਗੁਰੂ ਦੇਵ ਦੇ ਹੁਕਮ ਵਿੱਚ ਚੱਲਿਆ, ਮਨ ਨੂੰ ਜਿਹਨੇ ਗਿਆਨ ਦੇ ਸਹਿਤ ਪ੍ਰਕਾਸ਼ ਕਰ ਲਿਆ, ਉਹਦਾ ਉਪਦੇਸ਼ ਦੁਨੀਆਂ ਮੰਨਦੀ ਹੈ, ਉਹ ਮੁਕਤ ਹੈ। ਬਾਬਾ ਬੰਦਾ ਸਿੰਘ ਜੀ ਦੀ ਜੋ ਬਿਆਨ ਕਰਨ ਦਾ ਤਰੀਕਾ ਸੀ, ਉਹ ਬੜਾ ਜ਼ਿਆਦਾ ਕਮਾਲ ਦਾ, ਬੜਾ ਜ਼ਿਆਦਾ ਇੰਟਰਸਟਿੰਗ ਲੱਗਾ ਕਿ ਮਤਲਬ ਇੱਕ ਇੱਕ ਗੱਲ ਜੋ ਕਰ ਰਹੇ ਨੇ ਨਾਲ ਉਹਨੂੰ ਬੜੇ ਅੱਛੇ ਤਰੀਕੇ ਨਾਲ ਐਕਸਪਲੇਨ ਕਰ ਰਹੇ ਨੇ ਕਿ ਕਿਸੇ ਇੱਕ ਦੇ ਦਿਲ ਵਿੱਚ ਜੋ ਹੈ ਨਾ ਉਹ ਗੱਲ ਵੜ ਜੇ, ਕਿਸੇ ਨੂੰ ਸਮਝ ਆ ਜਾਏ ਤੇ ਹੋ ਸਕਦਾ ਉਹ ਸਿੱਧੀ ਰਾਹ ਤੇ ਤੁਰ ਪਵੇ। ਉਹਨਾਂ ਦਾ ਇਹ ਬਿਆਨ ਕਰਨ ਦਾ ਮਕਸਦ ਇਹ ਸੀ ਕਿ ਆਪਣੇ ਦਿਲ ਨੂੰ ਜੋ ਹੈ ਨਾ ਅਗਰ ਤੁਸੀਂ ਕਾਬੂ ਵਿੱਚ ਕਰ ਲੈਂਦੇ ਹੋ, ਆਪਣੀ ਖੁਆਇਸ਼ਾਂ ਨੂੰ ਕਾਬੂ ਵਿੱਚ ਕਰ ਲੈਂਦੇ ਹੋ, ਤੇ ਤੁਹਾਡੇ ਤੋਂ ਵੱਡਾ ਇਨਸਾਨ ਕੋਈ ਨਹੀਂ ਹੈ। ਕਿ ਮਤਲਬ ਖੁਆਇਸ਼ਾਂ ਨੇ ਨਾ, ਦਿਲ ਨੇ ਨਾ ਕਿ ਮੇਰੇ ਕੋਲ ਇਹ ਵੀ ਹੋਏ, ਮੇਰੇ ਕੋਲ ਵੱਡੀ ਗੱਡੀ ਹੋਏ, ਮੇਰੇ ਕੋਲ ਕੋਠੀ ਹੋਏ, ਮੇਰੇ ਕੋਲ ਪੈਸਾ ਹੋਏ, ਤੇ ਉਹਦੇ ਲਈ ਫਿਰ ਅਸੀਂ ਨਾ ਮਤਲਬ ਹਲਾਲ ਹਰਾਮ ਜੋ ਚੀਜ਼ਾਂ ਨੇ ਉਹ ਨਹੀਂ ਦੇਖਦੇ। ਤੇ ਜਿਹੜਾ ਬੰਦਾ ਇਹਨਾਂ ਚੀਜ਼ਾਂ 'ਤੇ ਕਾਬੂ ਪਾ ਲੈਂਦਾ ਕਿ ਹਾਂ ਠੀਕ ਹੈ, ਮੇਰੇ ਕੋਲ ਜੋ ਕੁਛ ਵੀ ਹੈ ਮੈਂ ਰਾਜ਼ੀ ਹਾਂ, ਮੈਂ ਖੁਸ਼ ਹਾਂ, ਮੈਨੂੰ ਹੋਰ ਕੁਛ ਨਹੀਂ ਚਾਹੀਦਾ, ਤੇ ਉਹੀ ਬੰਦਾ ਜੋ ਹੈ ਉਹ ਮਤਲਬ ਇੱਥੇ ਵੀ ਕਾਮਯਾਬ ਹੈ ਤੇ ਅੱਗੇ ਵੀ ਕਾਮਯਾਬ ਹੈ। ਸੋ ਉਹਨਾਂ ਨੇ ਸੰਤ ਜਰਨੈਲ ਸਿੰਘ ਜੀ ਦੀ ਗੱਲ ਕੀਤੀ ਕਿ ਉਹ ਇੱਕ ਐਸੇ ਸੰਤ ਸਨ ਕਿ ਜਿਹਨਾਂ ਕੋਲ ਮਤਲਬ ਹਜ਼ਾਰਾਂ ਕਰੋੜਾਂ ਰੁਪਇਆ ਆਉਂਦਾ ਸੀ। ਉਦੋਂ ਦੀ ਗੌਰਮੈਂਟ ਵੀ ਉਹਨਾਂ ਨੂੰ ਔਫਰ ਕਰਦੀ ਸੀ ਕਿ ਤੁਸੀਂ ਜਿੰਨੇ ਪੈਸੇ ਕੋ ਜੋ ਤੁਸੀਂ ਕੋ ਮਤਲਬ ਅਸੀਂ ਤੁਹਾਨੂੰ ਇੱਕ ਸੂਬੇ ਦਾ ਕਹਿ ਲਓ ਕਿ ਉਹ ਵੀ ਬਣਾ ਦਿੰਦੇ ਹਾਂ ਵਜ਼ੀਰ ਮਸ਼ੀਰ ਜੋ ਹੈ, ਅਤੇ ਤੁਸੀਂ ਜੋ ਹੈ ਫਿਲਹਾਲ ਹੀ ਇਹ ਛੱਡ ਦਿਓ। ਲੇਕਿਨ ਉਹਨਾਂ ਨੇ ਕਿਹਾ ਕਿ ਯਾਰ ਮੈਂ ਅਗਰ ਇਹ ਛੱਡਾਂਗਾ ਤਾਂ ਮੇਰੇ ਜੋ ਲੋਕ ਨੇ ਜੋ ਮੈਨੂੰ ਸਪੋਰਟ ਕਰ ਰਹੇ ਨੇ ਜਾਂ ਜੋ ਮੇਰੇ ਨਾਲ ਨੇ ਉਹ ਮੇਰੇ ਹੋ ਸਕਦਾ ਅਗੇਂਸਟ ਹੋ ਜਾਣ ਕਿ ਯਾਰ ਇਹਨੇ ਤਾਂ ਪੈਸੇ ਲਈ ਜੋ ਹੈ ਮਤਲਬ ਉਹ ਉਹਨਾਂ ਅੱਗੇ ਝੁੱਕ ਗਿਆ। ਤੇ ਜਿਹੜਾ ਬੰਦਾ ਰਾਈਟ ਤੇ ਹੁੰਦਾ ਨਾ ਉਹਨੂੰ ਨਾ ਤੇ ਪੈਸੇ ਦੀ ਲਾਲਚ ਹੁੰਦੀ ਹੈ ਤੇ ਨਾ ਕਿਸੇ ਹੋਰ ਚੀਜ਼ ਦੀ। ਹਾਂ, ਜਿਹੜੇ ਸਾਡੇ ਵਰਗੇ ਇਨਸਾਨ ਨੇ ਨਾ ਕਿ ਮਤਲਬ ਪੈਸਾ ਹੀ ਜਿਹਨਾਂ ਲਈ ਸਭ ਕੁਛ ਹੈ ਉਹ ਸਾਰਾ ਕੁਛ ਕਰਨ ਲਈ ਤਿਆਰ ਹੋ ਜਾਂਦੇ ਨੇ। ਸੋ ਓਵਰਆਲ ਵੀਡੀਓ ਬਹੁਤ ਜ਼ਿਆਦਾ ਕਮਾਲ ਦੀ ਸੀ, ਬੜੀ ਨੌਲੇਜਫੁੱਲ ਸੀ। ਸੰਤ ਜਰਨੈਲ ਸਿੰਘ ਜੀ ਦੇ ਬਹੁਤ ਹੀ ਟਾਈਮ ਬਾਅਦ ਉਹਨਾਂ ਦਾ ਮਤਲਬ ਕੋਈ ਵਾਕਿਆ ਕੋਈ ਕਿੱਸਾ ਸਾਨੂੰ ਸੁਣਨ ਲਈ ਮਿਲਿਆ। ਸ਼ੁਰੂ ਵਿੱਚ ਅਸੀਂ ਬੜਾ ਮਤਲਬ ਉਹਨਾਂ ਨੂੰ ਸੁਣਿਆ ਸੀ, ਦੇਖਿਆ ਸੀ, ਔਰ ਸਾਨੂੰ ਬੜੇ ਜ਼ਿਆਦਾ ਪਸੰਦ ਸੀ, ਅੱਛੇ ਲੱਗਦੇ ਸੀ ਕਿ ਯਾਰ ਉਹ ਹੱਕ ਲਈ ਖੜੇ ਸੀ। ਐਂਡ ਜੋ ਹੈ ਉਹਨਾਂ ਨੇ ਆਪਣੀ ਜਾਨ ਦੇ ਕੇ ਇਹ ਸਾਬਤ ਕੀਤਾ ਕਿ ਸੱਚ ਕੀ ਹੈ ਔਰ ਗਲਤ ਕੀ ਹੈ। ਅਤੇ ਜੇ ਗੌਰਮੈਂਟ ਹੁੰਦੀ ਹੈ ਨਾ ਉਹ ਨਹੀਂ ਦੇਖਦੀ ਚੀਜ਼ਾਂ, ਉਹਨੂੰ ਸਿਰਫ ਔਰ ਸਿਰਫ ਆਪਣੀ ਪਾਵਰ ਔਰ ਆਪਣਾ ਆਪ ਚਾਹੀਦਾ ਹੁੰਦਾ। ਉਹਦੇ ਲਈ ਉਹ ਨਹੀਂ ਦੇਖਦੀ ਹਿੰਦੂ ਹੈ ਮੁਸਲਿਮ ਹੈ ਜਾਂ ਕੋਈ ਹੋਰ ਹੈ ਸਿੱਖ ਹੈ। ਉਹ ਕਹਿੰਦੇ ਕਿ ਸਾਰੇ ਮਤਲਬ ਇਸ ਟਾਈਮ ਜੋ ਵੀ ਅੱਗੇ ਆਉਂਦਾ ਨਾ ਉਹਨੂੰ ਵੱਢ ਦਿਓ, ਤੇ ਸਾਡੀ ਕੁਰਸੀ ਨਹੀਂ ਜਾਣੀ ਚਾਹੀਦੀ। ਕੁਰਸੀ ਨਾਲ ਇੰਨਾ ਜ਼ਿਆਦਾ ਪਿਆਰ ਹੁੰਦਾ ਉਹਨਾਂ ਨੂੰ ਕਿ ਉਹਦੇ ਲਈ ਭਾਵੇਂ ਪੂਰੀ ਦੁਨੀਆਂ ਚਲੀ ਜਾਏ ਉਹਨਾਂ ਨੂੰ, ਲੇਕਿਨ ਆਪਣੀ ਕੁਰਸੀ ਚਾਹੀਦੀ, ਜੋ ਕਿ ਬਹੁਤ ਹੀ ਜ਼ਿਆਦਾ ਗਲਤ ਗੱਲ ਹੈ ਕਿ ਇੰਨੇ ਮਾਸੂਮ ਲੋਕ ਉਦੋਂ ਵੀ ਸ਼ਹੀਦ ਹੋਏ ਸੀ। ਐਂਡ ਭਿੰਦਰਾਂਵਾਲੇ ਜੀ ਦੀ ਗੱਲ ਕਰੀਏ ਕਿ ਉਹਨਾਂ ਵਰਗੀ ਜੋ ਨਾਈਸ ਪਰਸਨੈਲਿਟੀ ਹੈ ਅਸੀਂ ਅੱਜ ਦਿਨ ਤੱਕ ਸ਼ਾਇਦ ਨਹੀਂ ਦੇਖੀ, ਬਹੁਤ ਜ਼ਿਆਦਾ ਕਮਾਲ ਦੀ ਸੀ। ਬਿਲਕੁਲ, ਬਾਬਾ ਬੰਦਾ ਸਿੰਘ ਜੀ ਦਾ ਜੋ ਬਿਆਨ ਕਰਨ ਦਾ ਤਰੀਕਾ ਸੀ ਉਹ ਬਹੁਤ ਹੀ ਜ਼ਿਆਦਾ ਨਾਈਸ ਸੀ। ਇੰਨੇ ਆਰਾਮ ਨਾਲ ਸ਼ਾਂਤੀ ਨਾਲ ਜੋ ਹੈ ਉਹ ਇੱਕ ਇੱਕ ਚੀਜ਼ ਐਕਸਪਲੇਨ ਕਰ ਰਹੇ ਸੀ, ਬਹੁਤ ਜ਼ਿਆਦਾ ਅੱਛੇ ਤਰੀਕੇ ਨਾਲ ਸਮਝ ਆ ਰਹੀ ਸੀ ਇੱਕ ਇੱਕ ਲਾਈਨ ਦੀ ਇੱਕ ਇੱਕ। ਬਿਲਕੁਲ ਬਿਲਕੁਲ, ਮਤਲਬ ਉਹ ਇਹੀ ਚਾਹੁੰਦੇ ਸੀ ਕਿ ਅਸੀਂ ਜਿੰਨੇ ਵੀ ਨਜਾਇਜ਼ ਖੁਆਇਸ਼ਾਂ ਨੇ ਸਾਡੀਆਂ ਉਹਨਾਂ ਤੇ ਕਾਬੂ ਕਰ ਲਈਏ ਤਾਂ ਕਿ ਅਸੀਂ ਕਿਸੇ ਗਲਤ ਰਾਹ 'ਤੇ ਨਾ ਤੁਰ ਪਈਏ। ਸੋ ਓਵਰਆਲ ਵੀਡੀਓ ਬਹੁਤ ਜ਼ਿਆਦਾ ਕਮਾਲ ਦੀ ਸੀ, ਬਹੁਤ ਜ਼ਿਆਦਾ ਮਜ਼ਾ ਆਇਆ, ਬਹੁਤ ਇੰਟਰਸਟ ਲੈ ਕੇ ਅਸੀਂ ਸੁਣੀ। ਐਂਡ ਆਈ ਹੋਪ ਕਿ ਤੁਸੀਂ ਵੀ ਬਹੁਤ ਇੰਟਰਸਟ ਲੈ ਕੇ ਸੁਣੀ ਹੋਏਗੀ, ਸਮਝੀ ਹੋਏਗੀ। ਅਗਰ ਸਾਡਾ ਰਿਐਕਸ਼ਨ ਅੱਛਾ ਲੱਗਾ ਤਾਂ ਪਲੀਜ਼ ਗਾਇਸ ਚੈਨਲ ਨੂੰ ਲਾਈਕ ਕਮੈਂਟ ਐਂਡ ਸਬਸਕ੍ਰਾਈਬ ਕਰੋ। ਥੈਂਕ ਯੂ ਸੋ ਮਚ ਵਾਚਿੰਗ।